ਇੱਥੇ ਅਸੀਂ ਉਹਨਾਂ ਲੋਕਾਂ ਦੀ ਮਰਦਮਸ਼ੁਮਾਰੀ ਦੀ ਜਾਣਕਾਰੀ ਨੂੰ ਵੇਖਦੇ ਹਾਂ ਜੋ ਭਾਰਤੀ ਹਨ ਅਤੇ 2021 ਵਿੱਚ ਬਰਮਿੰਘਮ ਵਿੱਚ ਰਹਿ ਰਹੇ ਸਨ। ਇਹ ਇੰਡੀਅਨ ਕਮਿਊਨਿਟੀ ਹੈਲਥ ਪ੍ਰੋਫਾਈਲ ਅਪਡੇਟ ਗ੍ਰਾਫਿਕਸ ਦੀ ਸਾਰੀ ਜਾਣਕਾਰੀ ਵਿੱਚੋਂ ਇੱਕ ਹੈ ਜਿਸ ਨੂੰ ਬਰਮਿੰਘਮ ਪਬਲਿਕ ਹੈਲਥ ਨੇ ਬਣਾਇਆ ਹੈ। ਇਹ ਸਲਾਈਡ ਬਰਮਿੰਘਮ ਵਿੱਚ ਭਾਰਤੀ ਭਾਈਚਾਰੇ ਦੇ ਆਕਾਰ ਦਾ ਸੰਖੇਪ ਦਰਸਾਉਂਦੀ ਹੈ। ਬਰਮਿੰਘਮ ਵਿੱਚ ਨਸਲੀ ਸਮੂਹ ਦੇ 66,999 ਲੋਕ ਸਨ। ਇਹ ਬਰਮਿੰਘਮ ਦੀ ਕੁੱਲ ਆਬਾਦੀ ਦਾ 5.9% ਬਣਦਾ ਹੈ। 2011 ਦੀ ਮਰਦਮਸ਼ੁਮਾਰੀ ਤੋਂ ਬਾਅਦ ਇਹ ਗਿਣਤੀ 3.6% ਵੱਧ ਗਈ ਸੀ। ਸਭ ਤੋਂ ਵੱਡੀ ਭਾਰਤੀ ਆਬਾਦੀ ਵਾਲਾ ਵਾਰਡ ਹੈਂਡਸਵਰਥ ਵੁੱਡ ਸੀ। ਹੈਂਡਸਵਰਥ ਵੁੱਡ ਵਿੱਚ 6,565 ਭਾਰਤੀ ਲੋਕ ਸਨ। ਇਹ ਬਰਮਿੰਘਮ ਦੀ ਕੁੱਲ ਭਾਰਤੀ ਆਬਾਦੀ ਦਾ 10% ਅਤੇ ਵਾਰਡ ਦੀ ਕੁੱਲ ਆਬਾਦੀ ਦਾ 32% ਸੀ। ਕੁੱਲ ਵਾਰਡ ਆਬਾਦੀ ਦੇ ਪ੍ਰਤੀਸ਼ਤ ਵਜੋਂ ਸਭ ਤੋਂ ਵੱਡੀ ਭਾਰਤੀ ਆਬਾਦੀ ਵਾਲੇ ਚੋਟੀ ਦੇ 5 ਵਾਰਡ ਇਹ ਸਨ: ਹੈਂਡਸਵਰਥ ਵੁੱਡ 32.2%, ਹੌਲੀਹੈਡ 27.2%, ਹੈਂਡਸਵਰਥ 23.1%, ਐਜਬੈਸਟਨ 14.4%, ਸੋਹੋ ਅਤੇ ਜੂਲਰੀ ਕੋਟਰ 13.2%। ਇਹ ਸਲਾਈਡ ਭਾਰਤੀ ਆਬਾਦੀ ਦੀ ਉਮਰ, ਪਾਸਪੋਰਟ, ਪ੍ਰਵਾਸ ਅਤੇ ਜਨਮ ਦੇ ਦੇਸ਼ਾਂ ਨੂੰ ਦਰਸਾਉਂਦੀ ਹੈ। 18% ਭਾਰਤੀ 15 ਸਾਲ ਜਾਂ ਇਸ ਤੋਂ ਘੱਟ ਉਮਰ ਦੇ ਸਨ। 70% ਲੋਕਾਂ ਦੀ ਉਮਰ 16 ਤੋਂ 64 ਸਾਲ ਦੇ ਵਿਚਕਾਰ ਸੀ। 12% ਲੋਕ 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਨ। ਬਰਮਿੰਘਮ ਵਿੱਚ ਆਬਾਦੀ ਦਾ 22% ਹਿੱਸਾ 15 ਸਾਲ ਜਾਂ ਇਸ ਤੋਂ ਘੱਟ ਉਮਰ ਦਾ ਸੀ। 65% ਲੋਕਾਂ ਦੀ ਉਮਰ 16 ਤੋਂ 64 ਸਾਲ ਦੇ ਵਿਚਕਾਰ ਸੀ। 13% ਲੋਕਾਂ ਦੀ ਉਮਰ 65 ਸਾਲ ਜਾਂ ਇਸ ਤੋਂ ਵੱਧ ਸੀ। ਬਹੁਤ ਸਾਰੇ ਭਾਰਤੀਆਂ ਕੋਲ ਯੂਕੇ ਦੇ ਪਾਸਪੋਰਟ ਸਨ। 80% ਲੋਕਾਂ ਕੋਲ ਯੂਕੇ ਦਾ ਪਾਸਪੋਰਟ ਸੀ। ਇਸ ਤੋਂ ਇਲਾਵਾ 13% ਕੋਲ ਭਾਰਤੀ ਪਾਸਪੋਰਟ ਸਨ ਅਤੇ 3% ਲੋਕਾਂ ਕੋਲ ਕੋਈ ਵੀ ਪਾਸਪੋਰਟ ਨਹੀਂ ਸੀ। ਸਾਲ 2021 'ਚ 55% ਭਾਰਤੀਆਂ ਨੇ ਕਿਹਾ ਕਿ ਉਹਨਾਂ ਦਾ ਜਨਮ ਬ੍ਰਿਟੇਨ ਵਿੱਚ ਹੋਇਆ ਹੈ। ਇਹ 2011 ਤੋਂ ਥੋੜ੍ਹਾ ਜਿਹਾ ਵਧਿਆ ਹੈ, ਜਦੋਂ ਕਿ ਉਦੋਂ ਯੂਕੇ ਵਿੱਚ 54% ਲੋਕ ਪੈਦਾ ਹੋਏ ਸਨ। ਬਰਮਿੰਘਮ ਵਿੱਚ 27,704 ਲੋਕ ਸਨ ਜੋ ਭਾਰਤ ਵਿੱਚ ਪੈਦਾ ਹੋਏ ਸਨ। 2021 ਦੀ ਮਰਦਮਸ਼ੁਮਾਰੀ 'ਚ ਇਹ ਦੇਖਿਆ ਗਿਆ ਕਿ ਉਹ ਕਿੰਨੇ ਭਾਰਤੀ ਸਨ ਜੋ ਬ੍ਰਿਟੇਨ ਪਹੁੰਚੇ ਅਤੇ ਇਸ ਸਮੇਂ ਬਰਮਿੰਘਮ ਵਿੱਚ ਰਹਿੰਦੇ ਹਨ, ਪਰ ਉਹ ਵਿਦੇਸ਼ 'ਚ ਪੈਦਾ ਹੋਏ ਸਨ। ਸਾਲ 2011 ਤੋਂ 2021 ਤੱਕ ਬਰਮਿੰਘਮ ਸਥਿਤ 8,491 ਭਾਰਤੀ ਲੋਕ ਬ੍ਰਿਟੇਨ ਆਏ ਸਨ। ਇਹ 2001 ਤੋਂ 2011 ਦੇ ਵਿਚਕਾਰ ਦੀ ਤੁਲਨਾ ਤੋਂ ਵੱਧ ਸਨ, ਜਦੋਂ ਇੱਥੇ 6,539 ਭਾਰਤੀ ਲੋਕ ਆ ਕੇ ਵਸੇ ਸਨ। ਇਸ ਸਲਾਈਡ ਵਿੱਚ ਅਸੀਂ ਦੇਖਦੇ ਹਾਂ ਕਿ ਭਾਰਤੀ ਲੋਕਾਂ ਦੀ ਮੁੱਖ ਭਾਸ਼ਾ ਕਿਹੜੀ ਹੈ, ਭਾਰਤੀ ਅੰਗਰੇਜ਼ੀ ਕਿੰਨੀ ਚੰਗੀ ਤਰ੍ਹਾਂ ਬੋਲ ਸਕਦੇ ਹਨ, ਉਹਨਾਂ ਦੀ ਰਾਸ਼ਟਰੀ ਪਛਾਣ ਕੀ ਹੈ ਅਤੇ ਉਹਨਾਂ ਦੇ ਕਿਹੜੇ-ਕਿਹੜੇ ਧਰਮ ਹਨ। 73% ਭਾਰਤੀ ਆਬਾਦੀ ਅੰਗਰੇਜ਼ੀ ਨੂੰ ਮੁੱਖ ਭਾਸ਼ਾ ਵਜੋਂ ਬੋਲਦੇ ਸਨ। 7% ਬਹੁਤ ਹੀ ਚੰਗੀ ਤਰ੍ਹਾਂ ਨਹੀਂ ਜਾਂ ਬਿਲਕੁਲ ਹੀ ਅੰਗਰੇਜ਼ੀ ਨਹੀਂ ਬੋਲ ਸਕਦੇ ਸਨ। ਇਹ ਅਨੁਪਾਤ ਬਰਮਿੰਘਮ ਦੀ ਆਮ ਆਬਾਦੀ ਨਾਲੋਂ ਥੋੜ੍ਹਾ ਘੱਟ ਹੈ। ਬਰਮਿੰਘਮ ਵਿੱਚ ਆਮ ਆਬਾਦੀ ਦਾ 84% ਹਿੱਸਾ ਅੰਗਰੇਜ਼ੀ ਨੂੰ ਮੁੱਖ ਭਾਸ਼ਾ ਵਜੋਂ ਬੋਲਦਾ ਸੀ। 13% ਭਾਰਤੀ ਪੰਜਾਬੀ ਨੂੰ ਆਪਣੀ ਮੁੱਖ ਭਾਸ਼ਾ ਵਜੋਂ ਬੋਲਦਾ ਹੈ। 5% ਗੁਜਰਾਤੀ ਬੋਲਦੇ ਹਨ, 1% ਤਾਮਿਲ ਬੋਲਦੇ ਹਨ ਅਤੇ 1% ਉਰਦੂ ਨੂੰ ਆਪਣੀ ਮੁੱਖ ਭਾਸ਼ਾ ਵਜੋਂ ਬੋਲਦੇ ਸਨ। ਬਰਮਿੰਘਮ ਵਿੱਚ 10,265 ਲੋਕਾਂ ਦੀ ਪਛਾਣ ਸਿਰਫ ਭਾਰਤੀਆਂ ਦੇ ਤੌਰ 'ਤੇ ਕੀਤੀ ਗਈ ਸੀ। ਬਹੁਤ ਸਾਰੇ ਭਾਰਤੀਆਂ, ਤਕਰੀਬਨ 76% ਨੇ ਕਿਹਾ ਕਿ ਉਹ ਸਿਰਫ ਬ੍ਰਿਟਿਸ਼ ਸਨ। 17% ਭਾਰਤੀਆਂ ਦੀ ਪਛਾਣ ਕੋਈ ਹੋਰ ਰਾਸ਼ਟਰੀ ਪਛਾਣ ਵਜੋਂ ਕੀਤੀ ਗਈ ਸੀ। 4% ਲੋਕਾਂ ਦੀ ਸਾਂਝੀ ਯੂਕੇ ਦੀ ਅਤੇ ਕਿਸੇ ਹੋਰ ਦੇਸ਼ ਵਜੋਂ ਰਾਸ਼ਟਰੀ ਪਛਾਣ ਕੀਤੀ ਗਈ ਸੀ। ਭਾਰਤੀ ਆਬਾਦੀ ਦੇ ਕਈ ਸਾਂਝੇ ਧਰਮ ਸਨ। ਸਭ ਤੋਂ ਵੱਧ ਆਮ ਸਿੱਖ ਧਰਮ 38% ਲੋਕਾਂ ਦਾ ਸੀ। ਇਸ ਤੋਂ ਬਾਅਦ ਹਿੰਦੂ ਧਰਮ ਸੀ ਜੋ ਕਿ 29% ਸੀ ਅਤੇ ਇਸਲਾਮ 14% ਅਤੇ ਈਸਾਈ ਧਰਮ 7% ਲੋਕਾਂ ਦਾ ਸੀ। ਇਹ ਸਲਾਈਡ ਲੋਕਾਂ ਦੇ ਕੰਮਾਂ, ਸਭ ਤੋਂ ਉੱਚੇ ਸਕੂਲੀ ਪੱਧਰਾਂ ਅਤੇ ਪੇਸ਼ਿਆਂ ਨੂੰ ਦਰਸਾਉਂਦੀ ਹੈ। ਆਰਥਿਕ ਗਤੀਵਿਧੀ ਉਹਨਾਂ ਲੋਕਾਂ ਨੂੰ ਦਰਸਾਉਂਦੀ ਹੈ ਜੋ 16 ਸਾਲ ਤੋਂ ਵੱਧ ਉਮਰ ਦੇ ਹਨ ਅਤੇ ਕੰਮ ਕਰਦੇ ਹਨ ਜਾਂ ਕੰਮ ਦੀ ਭਾਲ ਵਿੱਚ ਹਨ। ਭਾਰਤੀ ਔਰਤਾਂ ਨਾਲੋਂ ਭਾਰਤੀ ਮਰਦਾਂ ਦੀਆਂ ਆਰਥਿਕ ਗਤੀਵਿਧੀਆਂ ਵਧੇਰੇ ਸਨ। 68% ਭਾਰਤੀ ਮਰਦ ਅਤੇ 58% ਭਾਰਤੀ ਔਰਤਾਂ ਆਰਥਿਕ ਤੌਰ 'ਤੇ ਸਰਗਰਮ ਸਨ, ਭਾਵ ਕੰਮ ਕਰ ਰਹੇ ਸਨ। ਬਰਮਿੰਘਮ ਦੀ ਆਮ ਆਬਾਦੀ 56% ਦੇ ਮੁਕਾਬਲੇ 63% ਭਾਰਤੀ ਆਬਾਦੀ ਆਰਥਿਕ ਤੌਰ 'ਤੇ ਸਰਗਰਮ ਸੀ। ਬਰਮਿੰਘਮ ਦੀ ਆਮ ਆਬਾਦੀ ਦੇ ਮੁਕਾਬਲੇ ਭਾਰਤੀ ਆਬਾਦੀ ਵਿੱਚ
ਪੱਧਰ 4 ਜਾਂ ਇਸ ਤੋਂ ਵੱਧ ਵਿਦਿਅਕ ਯੋਗਤਾ ਸੀ। 18% ਭਾਰਤੀਆਂ ਕੋਲ ਕੋਈ ਯੋਗਤਾ ਨਹੀਂ ਸੀ। 33% ਕੋਲ ਪੱਧਰ 1 ਤੋਂ ਪੱਧਰ 3 ਦੀ ਯੋਗਤਾ ਸੀ। 44% ਕੋਲ ਪੱਧਰ 4 ਜਾਂ ਇਸ ਤੋਂ ਉੱਚੀ ਯੋਗਤਾ ਸੀ। 5% ਕੋਲ ਵੱਖਰੀ ਕਿਸਮ ਦੀ ਯੋਗਤਾ ਸੀ। ਬਰਮਿੰਘਮ ਵਿੱਚ ਆਮ ਆਬਾਦੀ ਦੇ 24% ਹਿੱਸੇ ਕੋਲ ਕੋਈ ਯੋਗਤਾ ਨਹੀਂ ਸੀ। 40% ਕੋਲ 1 ਤੋਂ 3 ਪੱਧਰ ਦੀ ਯੋਗਤਾ ਸੀ। 30% ਕੋਲ ਪੱਧਰ 4 ਜਾਂ ਇਸ ਤੋਂ ਉੱਚੀ ਯੋਗਤਾ ਸੀ। 6% ਲੋਕਾਂ ਕੋਲ ਵੱਖਰੀ ਕਿਸਮ ਦੀਆਂ ਯੋਗਤਾਵਾਂ ਸਨ। ਭਾਰਤੀ ਆਬਾਦੀ ਕੋਲ ਬਾਕੀ ਲੋਕਾਂ ਦੇ ਮੁਕਾਬਲੇ ਸਭ ਤੋਂ ਵੱਧ ਉੱਚ ਪੱਧਰੀ ਪੇਸ਼ੇ ਸਨ। 31% ਭਾਰਤੀ ਉੱਚ ਪੱਧਰੀ ਨੌਕਰੀਆਂ ਕਰਦੇ ਸਨ। ਇਸ ਵਿੱਚ ਪੜ੍ਹਾਉਣਾ ਅਤੇ ਹੋਰ ਵਿਦਿਅਕ ਪੇਸ਼ੇ, ਸੂਚਨਾ ਟੈਕਨੋਲੋਜੀ, ਨਰਸਿੰਗ ਅਤੇ ਮਿਡਵਾਈਫਰੀ ਦੇ ਸ਼ਾਮਲ ਸਨ। 11% ਭਾਰਤੀ ਸਹਿਯੋਗੀ ਪੇਸ਼ੇਵਰ ਅਤੇ ਤਕਨੀਕੀ ਪੇਸ਼ਿਆਂ ਵਿੱਚ ਕੰਮ ਕਰਦੇ ਸਨ। 11% ਮੈਨੇਜਰ, ਡਾਇਰੈਕਟਰ ਅਤੇ ਸੀਨੀਅਰ ਅਧਿਕਾਰੀ ਸਨ ਅਤੇ 10% ਮੁੱਢਲੇ ਪੇਸ਼ਿਆਂ ਵਿੱਚ ਕੰਮ ਕਰਦੇ ਸਨ। ਬਰਮਿੰਘਮ ਵਿੱਚ ਆਮ ਆਬਾਦੀ ਦਾ 21% ਹਿੱਸਾ ਉੱਚ ਪੱਧਰੀ ਪੇਸ਼ਿਆਂ ਵਿੱਚ ਕੰਮ ਕਰਦਾ ਸੀ। 11% ਸਹਿਯੋਗੀ ਪੇਸ਼ੇਵਰਾਂ ਅਤੇ ਤਕਨੀਕੀ ਪੇਸ਼ਿਆਂ ਵਿੱਚ ਸਨ। 9% ਮੈਨੇਜਰ, ਡਾਇਰੈਕਟਰ ਅਤੇ ਸੀਨੀਅਰ ਅਧਿਕਾਰੀ ਸਨ ਅਤੇ 13% ਮੁੱਢਲੇ ਕਿੱਤਿਆਂ ਵਿੱਚ ਕੰਮ ਕਰਦੇ ਸਨ। ਇਹ ਸਲਾਈਡ ਅਪੰਗਤਾ, ਸਿਹਤ, ਘਰ ਦੀ ਮਾਲਕੀ ਅਤੇ ਭੀੜ ਭੜੱਕੇ ਵਾਲੇ ਘਰਾਂ ਦੀ ਤਸਵੀਰ ਪੇਸ਼ ਕਰਦੀ ਹੈ। 12% ਭਾਰਤੀ ਆਬਾਦੀ ਨੇ ਕਿਹਾ ਕਿ ਉਹਨਾਂ ਨੂੰ ਅਪੰਗਤਾ ਜਾਂ ਲੰਬੇ ਸਮੇਂ ਦੀਆਂ ਸਿਹਤ ਮੁਸ਼ਕਲਾਂ ਹਨ। ਇਹ ਮੁਸ਼ਕਲਾਂ ਬਰਮਿੰਘਮ ਦੀ ਆਮ ਆਬਾਦੀ ਨਾਲੋਂ ਘੱਟ ਸਨ। ਬਰਮਿੰਘਮ ਵਿੱਚ ਆਮ ਆਬਾਦੀ ਦੇ 20% ਲੋਕਾਂ ਨੂੰ ਅਪੰਗਤਾ ਜਾਂ ਲੰਬੇ ਸਮੇਂ ਦੀਆਂ ਸਿਹਤ ਦੀਆਂ ਮੁਸ਼ਕਲਾਂ ਸਨ। ਭਾਰਤੀ ਲੋਕ ਇਹ ਕਹਿਣ ਦੀ ਵਧੇਰੇ ਸੰਭਾਵਨਾ ਰੱਖਦੇ ਸਨ ਕਿ ਉਹ ਬਰਮਿੰਘਮ ਦੀ ਆਮ ਆਬਾਦੀ ਦੇ ਮੁਕਾਬਲੇ ਚੰਗੀ ਜਾਂ ਬਹੁਤ ਚੰਗੀ ਸਿਹਤ ਦੇ ਮਾਲਕ ਹਨ। 84% ਭਾਰਤੀਆਂ ਨੇ ਕਿਹਾ ਕਿ ਉਹ ਚੰਗੀ ਜਾਂ ਬਹੁਤ ਚੰਗੀ ਸਿਹਤ ਵਿੱਚ ਹਨ। 5% ਦੀ ਸਿਹਤ ਮਾੜੀ ਜਾਂ ਬਹੁਤ ਖਰਾਬ ਸੀ। ਬਰਮਿੰਘਮ ਵਿੱਚ 77% ਆਮ ਆਬਾਦੀ ਨੇ ਕਿਹਾ ਕਿ ਉਹ ਚੰਗੀ ਜਾਂ ਬਹੁਤ ਚੰਗੀ ਸਿਹਤ ਦੇ ਮਾਲਕ ਹਨ। 7% ਨੇ ਖਰਾਬ ਜਾਂ ਬਹੁਤ ਖਰਾਬ ਸਿਹਤ ਬਾਰੇ ਕਿਹਾ। ਬਰਮਿੰਘਮ ਵਿੱਚ 75% ਭਾਰਤੀ ਲੋਕਾਂ ਕੋਲ ਆਪਣਾ ਘਰ ਹੈ। ਇਸ ਵਿੱਚ ਉਹ ਲੋਕ ਵੀ ਸ਼ਾਮਲ ਹਨ ਜੋ ਆਪਣੇ ਘਰ ਦੇ ਪੂਰੀ ਤਰ੍ਹਾਂ ਮਾਲਕ ਹਨ ਜਾਂ ਮੌਰਗੇਜ ਦੇ ਰਹੇ ਹਨ। ਇਸ ਤੋਂ ਇਲਾਵਾ 5% ਭਾਰਤੀ ਸਮਾਜਿਕ ਤੌਰ 'ਤੇ ਕਿਰਾਏ ਦੇ ਘਰਾਂ ਵਿੱਚ ਰਹਿੰਦੇ ਹਨ ਅਤੇ 20% ਨਿੱਜੀ ਕਿਰਾਏ ਜਾਂ ਕਿਰਾਏ ਤੋਂ ਮੁਕਤ ਘਰਾਂ ਵਿੱਚ ਰਹਿੰਦੇ ਸਨ। ਬਰਮਿੰਘਮ ਵਿੱਚ 84% ਲੋਕ ਆਪਣੇ ਘਰਾਂ ਦੇ ਮਾਲਕ ਸਨ। 23% ਸਮਾਜਿਕ ਤੌਰ 'ਤੇ ਕਿਰਾਏ ਦੇ ਘਰਾਂ ਵਿੱਚ ਰਹਿੰਦੇ ਸਨ ਅਤੇ 23% ਨਿੱਜੀ ਕਿਰਾਇਆ ਜਾਂ ਕਿਰਾਇਆ ਮੁਕਤ ਘਰਾਂ ਵਿੱਚ ਰਹਿੰਦੇ ਸਨ। ਜਿਨ੍ਹਾਂ ਲੋਕਾਂ ਦੀ ਗਿਣਤੀ ਅਨੁਸਾਰ ਉਹਨਾਂ ਦੇ ਘਰ ਵਿੱਚ ਬੈੱਡਰੂਮ ਨਹੀਂ ਹਨ ਤਾਂ ਉਸ ਘਰ ਨੂੰ ਭੀੜਗ੍ਰਸਤ ਘਰ ਮੰਨਿਆ ਜਾਂਦਾ ਹੈ। ਬਰਮਿੰਘਮ ਵਿੱਚ 14% ਭਾਰਤੀ ਘਰਾਂ ਵਿੱਚ ਭੀੜ ਸੀ, ਜਦੋਂ ਕਿ ਸਾਰੇ ਘਰਾਂ ਵਿੱਚੋਂ 9% ਭੀੜਗ੍ਰਸਤ ਘਰ ਸਨ।